ਮਲਾਰ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਵਣੈ ਪਾਣੀ ਜਾਣੈ ਜਾਤ ਕਾਇਆ ਅਗਨ ਕਰੇ ਨਿਬ੍ਰਾਂਤ ਨਿਬ੍ਰਾਂਤ ਨਹੀਂ ਕਹਿਣਾ ਇਹ ਪਾਠ ਕਰਨਾ ਹੈ ਨਿਪ੍ਰਾਂਤ ਨੰਨੇ ਤੋਂ ਡੈਸ਼ ਦੇ ਕੇ ਬੋਲਣਾ ਨਿਬ੍ਰਾਂਤ ਨਹੀਂ ਕਹਿਣਾ ਤਾ ਕਾਇਆ ਅਗਨ ਕਰੇ ਨਿਪ੍ਰਾਂਤ ਕਾਇਆ ਅਗਨ ਕਰੇ ਨੇ ਪ੍ਰਾਂਤ ਜਮਹਿ ਜੀਵ ਜਾਣੈ ਜੇ ਥਾਉ ਸੁਰਤਾ ਪੰਡਿਤ ਤਾ ਕਾ ਨਾਉ ਗੁਣ ਗੋਬਿੰਦ ਨਾ ਜਾਣਿ ਅਹ ਮਾਇ ਅਣ ਦੀਠਾ ਕਿਛ ਕਹਿਨ ਨਾ ਜਾਇ ਕੀ ਆਕਾਰ ਆਂਖ ਵਖਾਣੀਐ ਮਾਇ ਰਹਾਉ ਉਪਰ ਦਾਰ ਅਸਮਾਨ ਪਿਆਲ ਕੋ ਕਰ ਕਹੀਐ ਦੇਹ ਵਿਚਾਰ ਬਿਨ ਜਿਹਵਾ ਜੋ ਜਪੈ ਹਯਾ ਕੋਈ ਜਾਣੈ ਕੈਸਾ ਨਾਉ ਕਥਨੀ ਬਦਨੀ ਰਹਿ ਨਿਪ੍ਰਾਂਤ ਸੋ ਬੁੱਝੈ ਨਿਪ੍ਰਾਂਤ ਬੋਲਨਾ ਸੋ ਬੁੱਝੈ ਹੋਵੇ ਜਿਸ ਦਾਤ ਅਹਨਸ ਅੰਤਰ ਰਹਿ ਲੇਵ ਲਾਇ ਸੋਈ ਪੁਰਖ ਜੇ ਸੱਚ ਸਮਾਇ ਜਾਤ ਕੁਲੀਨ ਸੇਵਕ ਜੇ ਹੋਏ ਤਾ ਕਾ ਕਹਿਣਾ ਕਾਹੋ ਨਾ ਕੋਈ ਵੇਚ ਸਨਾਤੀ ਸੇਵਕ ਹੋਏ ਨਾਨਕ ਪਣੀਆ ਪਹਿਰੈ ਸੋਏ ਨਾਨਕ ਪਦ ਤੇ ਵਿਸਰਾਮ ਲਾਉਣਾ ਹੈ ਧਿਆਨ ਨਾਲ ਨਾਨਕ ਪਣੀਆ ਪਹਿਰੈ ਸੋਏ ਪਣੀਆ ਉਚਾਰਨ ਕਰਨਾ ਭਾਰਾ ਕਰਕੇ ਮਲਾਰ ਮਹੱਲਾ ਪਹਿਲਾ ਦੁਖ ਵੇਚੋੜਾ ਇੱਕ ਦੁਖ ਭੁੱਖ ਇੱਕ ਦੁਖ ਸਖਤ ਵਾਰ ਜਮਦੂਤ ਇੱਕ ਦੁਖ ਰੋਗ ਲੱਗੈ ਤਾਨਤਾਏ ਵੈਦ ਨਾ ਭੂਲੇ दारू ਲਾਏ ਵੈਦ ਨਾ ਭੂਲੇ दारू ਲਾਏ ਦੁਖ ਦਰਦ ਹੋਵੈ ਦੁਖ ਰਹਾ ਸਰੀਰ ਐਸਾ दारू ਲੱਗੈ ਨਾ ਵੀਰ ਰਹਾਉ ਖਸਮ ਵਿਸਾਰ ਕੀਏ ਰਸ ਭੋਗ ਤਾਂ ਤਨ ਉਠ ਖਲੋਏ ਰੋਗ ਮਨ ਅੰਦੇ ਕਾ ਮਿਲੈ ਸਜਾਇ ਵੈਦਨਾ ਭੂਲੇ दारू ਲਾਏ ਚੰਦਨ ਕਾ ਫਲ ਚੰਦਨ ਵਾਸ ਮਾਨਸ ਕਾ ਫਲ ਘਟ ਮਹਿਸਾਸ ਸਾਸ ਗਇ ਕਾਇਆ ਢਲ ਪਾਇ ਤਾ ਕ ਪਾਛੈ ਕੋਇ ਨ ਖਾਇ ਕੰਚਨ ਕਾਇਆ ਨਿਰਮਲ ਹੰਸ ਜਿਸ ਮਹਿ ਨਾਮ ਨਿਰੰਜਨ ਅੰਸ ਦੂਖ ਰੋਗ ਸਭ ਗਇ ਗਵਾਇ ਨਾਨਕ ਛੂਟਸ ਸਚੈ ਨਾਏ ਮਲਾਰ ਮਹੱਲਾ ਪਹਿਲਾ ਦੁਖ ਮਹਰਾ ਮਾਰਨ ਹਰ ਨਾਮ ਸਿਲਾ ਸੰਤੋਖ ਪੀਸਣ ਹੱਥ ਦਾਨ ਨਿਤ ਨਿਤ ਲੇਹੋ ਨਾ ਚੀਜੈ ਦੇਹ ਅੰਤ ਕਾਲ ਜਮ ਮਾਰੈ ਠੀਹ ਐਸਾ दारू ਖਾਹ ਗਵਾਰ ਜਿਤ ਖਾਦੈ ਤੇਰੇ ਜਾਹੇ ਵਿਕਾਰ ਰਹਾਉ ਰਾਜਮਾਲ ਜੋਬਨ ਸਭ ਛਾਵ ਰਾਜਮਾਲ ਜੋਬਨ ਇਥੇ ਵਿਸਰਾਮ ਹੈ ਸਭ ਛਾਵ ਬਿੰਦੀ ਲੱਗੀ ਹੈ ਰਾਜਮਾਲ ਜੋਬਨ ਸਭ ਛਾਵ ਰਥ ਫਿਰੰਦਾ ਦੀਛਹਤਾਵ ਦੇਹ ਨਨਾਉ ਨਾ ਹੂਵੈ ਜਾਤ ਦੇਹ ਨਾ ਨਾਉ ਨਾ ਹੂਵੈ ਜਾਤ ਉਥੈ ਦੇਹ ਐਥੈ ਸਭ ਰਾਤ ਹਾਂ ਦੇਹੋ ਇਸ ਤਾਂ ਬੋਲਣਾ ਉਥੈ ਦੇਹੋ ਐਥੈ ਸਭ ਰਾਤ ਸਾਧ ਕਰ ਸੰਦਾ ਸੰਦਾ ਤ੍ਰਸਨਾ ਕਿਉ ਤੇਲ ਸਾਧ ਕਰ ਸੰਦਾ ਸਾਧ ਪੋਲਾ ਦੇ ਨਾਲ ਹੈ ਸੰਦਾ ਇਹ ਤਾਂ ਦੇ ਨਾਲ ਨਾਲ ਬਿੰਦੀ ਹੈ ਸਾਧ ਕਰ ਸੰਦਾ ਕ੍ਰਿਸ਼ਨਾ ਕਿਉ ਤੇਲ ਕਾਮ ਕ੍ਰੋਧ ਅਗਨੀ ਸਿਉ ਮੇਲ ਹੋਮਜਗ ਅਰ ਪਾਠ ਪ੍ਰਾਣ ਜੋ ਤਿਸ ਭਾਵੈ ਸੋ ਪ੍ਰਮਾਣ ਤਾਪ ਕਾਗਦ ਤੇਰਾ ਨਾਮ ਨਿਸ਼ਾਨ ਜਿਨ ਕਉ ਲਿਖਿਆ ਇਹ ਨਿਧਾਨ ਸੇ ਤਨਵੰਤ ਧਨਵੰਤ ਸੇ ਧਨਵੰਤ ਦਿਸਹਿ ਘਰ ਜਾਏ ਨਾਨਕ ਜਨਨੀ ਧੰਨ ਨਾਨਕ ਜਨਨੀ ਧੰਨੀ ਮਾਇ ਵੈਸੇ ਵਿਸਰਾਮ ਨਾਨਕ ਪਦ ਤੇ ਯਮਕ ਲਾ ਕੇ ਨਾਨਕ ਜਨਨੀ ਧੰਨੀ ਮਾਇ ਇਸ ਤਰ੍ਹਾਂ ਲਾਉਣਾ ਹੈ